ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਅੱਜ ਗੱਲ ਕਰਨ ਜਾ ਰਹੇ ਹਾਂ ਆਪਾਂ ਇਹੋ ਜਿਹੇ ਮੁਲਕ ਦੀ ਜਿੱਥੇ ਤੁਹਾਨੂੰ ਪੀਪਲ ਮਿਲ ਰਹੇ ਆ ਵੀਰੋ ਪੂਰੀ ਦੁਨੀਆ ਵਿੱਚ। ਜੇ ਕੋਈ ਓਵਰਸਟੇ ਆ ਜਾਂ 2 ਨੰਬਰ 'ਚ ਆਇਆ ਜਾਂ ਟੂਰਿਸਟ ਵੀਜ਼ੇ ਜਾਂ ਕਿਸੇ ਵੀ ਤਰ੍ਹਾਂ ਜਾਂ ਤੁਸੀਂ ਇਟਲੀ ਦਾ ਵੀਜ਼ਾ ਰਿਜੈਕਟ ਹੋ ਗਿਆ ਜਾਂ ਇਟਲੀ ਓਵਰਸਟੇ ਆ ਜਾਂ ਕਿਤੇ ਹੋਰ ਮੁਲਕ ਯੂਰਪ ਯੂਨੀਅਨ ਤੁਸੀਂ ਓਵਰਸਟੇ ਆ ਜਾਂ ਤੁਹਾਨੂੰ ਕੈਨੇਡਾ ਹੁਣ ਪੇਪਰ ਰਾਹ ਨਜ਼ਰ ਨਹੀਂ ਆ ਰਿਹਾ ਜਾਂ ਨਿਊਜ਼ੀਲੈਂਡ ਤੁਹਾਡਾ ਵਰਕ ਵੀਜ਼ਾ ਖਤਮ ਹੋਣ ਦੇ ਲਾਗੇ ਆ, ਤਾਂ ਇਹ ਵੀਡੀਓ ਤੁਹਾਡੇ ਵਾਸਤੇ ਆ। ਕਿਉਂਕਿ ਮੈਂ ਗੱਲ ਕਰਨ ਜਾ ਰਿਹਾ ਸਪੇਨ ਦੇ ਬਾਰੇ। ਸਪੇਨ ਇੱਕ ਯੂਰਪ ਯੂਨੀਅਨ ਜਾਂ ਪੂਰੀ ਦੁਨੀਆ 'ਚ ਇੱਕ ਇਹੋ ਜਿਹਾ ਮੁਲਕ ਆ ਜਿਹੜਾ ਪੇਪਰ ਦੇ ਰਿਹਾ, ਜਿਵੇਂ ਪਹਿਲਾਂ ਪੁਰਤਗਾਲ ਦੇ ਰਿਹਾ ਸੀ। ਤੇ ਪੇਪਰ ਲੈਣ ਵਾਸਤੇ 2 ਤੋਂ 2.5 ਸਾਲ ਜਿਹੜੇ ਆ ਉੱਥੇ ਘੱਟੋ ਘੱਟ ਲੱਗ ਸਕਦੇ ਆ, ਕਈਆਂ ਨੂੰ 3 ਸਾਲ ਵੀ ਲੱਗ ਸਕਦੇ। ਉਹਦੇ ਵਾਸਤੇ ਇੱਕ ਲਿਸਟ ਮੈਂ ਦੱਸ ਦੇਵਾਂ ਤੁਹਾਨੂੰ ਬੋਲ ਕੇ, ਜਿਹੜੀ ਇੰਪੈਦਰਾਮੈਂਟੋ ਭਾਵ ਐਡਰੈਸ ਦਾ ਰਜਿਸਟ੍ਰੇਸ਼ਨ, ਟਾਈ ਹੋ ਗਈ। ਡਾਇਰੈਕਟ ਜੇ ਲੈਣਾ ਕੰਟਰੈਕਟ ਲੈ ਸਕਦੇ ਹੋ, ਮੁੱਲ ਮਿਲਦਾ ਮੈਂ ਪਹਿਲੀ ਦੱਸ ਦੇਵਾਂ ਸਿੱਧੇ ਅਰਥਾਂ 'ਚ ਆਪਣੇ ਦੇਸੀ ਬੰਦਿਆਂ ਤੋਂ। ਨਹੀਂ ਤਾਂ ਤੁਸੀਂ ਆਪਣਾ ਅਕਾਊਂਟ ਖੁਲਾ ਕੇ 7200 ਯੂਰੋ ਦਾ ਉਹ ਵੀ ਕੰਮ ਚਲਾ ਸਕਦੇ ਹੋ, ਬੈਟਰ ਆਪਸ਼ਨ। ਸੋ ਸਪੇਨ ਪਹੁੰਚ ਕੇ ਜਿਹੜੇ ਕੰਮ ਤੁਸੀਂ ਕਰਨਾ, ਮੈਡੀਕਲ ਕਾਰਡ, ਲਾਇਬ੍ਰੇਰੀ ਕਾਰਡ, ਟਾਈ, ਤੇ ਨਾਲ ਸਪੇਨ ਕਿਸੇ ਵੀ ਲਾਗੇ ਸੈਕੰਡਰੀ ਸਕੂਲ ਜਾਂ ਗੌਰਮੈਂਟ ਦੇ ਲਾਗੇ ਇੰਸਟੀਚਿਊਟ ਹੁੰਦੇ ਲੋਕੈਲਿਟੀ 'ਚ, ਉੱਥੇ ਤੁਸੀਂ ਆਪਣਾ ਸਪੇਨ ਦਾ ਲੈਂਗੁਏਜ ਦਾ ਸਰਟੀਫਿਕੇਟ ਲੈਣਾ ਜ਼ਰੂਰ, ਜੋ ਕਿ TRC ਲੈਣ 'ਚ ਮਦਦ ਕਰੇਗਾ। ਹੁਣ ਮੈਂ ਸਪੇਨ ਬਾਰੇ ਕਿਉਂ ਗੱਲ ਕਰ ਰਿਹਾ? ਸਪੇਨ ਵੀਡੀਓ ਜੇ ਤੁਸੀਂ ਅੱਜ ਜਾਣ ਦੀ ਗੱਲ ਕਰ ਰਹੇ ਜਾਂ ਪਲਾਨ ਵਾ, ਤਾਂ ਉੱਥੇ ਦੀ ਆਪਾਂ ਕਮਾਈ ਤੇ ਖਰਚਿਆਂ ਦੇ ਬਾਰੇ ਵੀ ਗੌਰ ਕਰ ਲਈਏ। ਸਪੇਨ ਜਿਹੜੇ ਅੱਜ ਦੇ ਹਾਲਾਤਾਂ ਦੇ ਮੁਤਲਕ, ਜਿਹੜੇ ਮੈਡਰਿਡ, ਬਾਰਸਲੋਨਾ, ਵੈਲੈਂਸੀਆ, ਇਹ ਵੱਡੇ ਸ਼ਹਿਰ ਵਾ। ਵੈਸੇ ਤਾਂ ਨਹੀਂ ਰਿਕਮੈਂਡ ਕਰਦਾ ਵੱਡੇ ਸ਼ਹਿਰਾਂ ਨੂੰ ਜਾਵੇ ਜੇ ਤੁਹਾਡੀ ਜੇਬ 'ਚ ਪੈਸੇ ਨਹੀਂ ਹੈਗੇ ਜ਼ਿਆਦਾ। ਪਰ ਜੇ ਤੁਸੀਂ ਕੰਮ ਚਾਹੁੰਦੇ ਆ, ਚਾਹੇ ਉਹ ਬੀਅਰ ਹਾਊਸ ਦਾ ਵਾ, ਫੈਕਟਰੀਆਂ ਦਾ ਵਾ, ਖੇਤੀਬਾੜੀ ਦਾ ਵਾ, ਜਾਂ ਹੌਸਪਿਟੈਲਿਟੀ 'ਚ ਉੱਚ ਹੋਟਲ ਵੀ ਆ ਜਾਂਦੇ ਆ, ਮੋਟਲ 'ਚ ਕੋਈ ਕੰਮ ਕਰਨਾ, ਕਲੀਨਿੰਗ ਦਾ, ਸ਼ੈਫ ਦਾ, ਕੁੱਕ ਦਾ, ਸੋ ਬਾਰਟੈਂਡਰ ਦਾ, ਇਹੋ ਜਿਹੇ ਜਿਹੜੇ ਕੰਮ ਆ, ਇਹ ਕੰਮ ਵਾਧੂ ਹੈ ਇਹਨਾਂ ਸ਼ਹਿਰਾਂ 'ਚ। ਪਰ ਆਪਣੇ ਬਹੁਤੇ ਬੰਦਿਆਂ ਨੂੰ, ਵੀਰ ਭੈਣ ਭਰਾਵਾਂ ਨੂੰ ਇਹ ਕੰਮ ਨਹੀਂ ਆਉਂਦੇ। ਇਸ ਕਰਕੇ ਹੌਸਪਿਟੈਲਿਟੀ ਇੱਕ ਵਧੀਆ ਆਪਸ਼ਨ ਆ, ਜਿਹਦੇ ਵਿੱਚ ਤਨਖਾਹ ਵੀ ਵਧੀਆ ਵਾ ਨਵੇਂ ਬੰਦੇ ਵਾਸਤੇ। ਤੇ ਉਹ 'ਚ ਤੁਸੀਂ ਜੇ ਕਲੀਨਿੰਗ ਦਾ ਕਿਸੇ ਸਪੈਨਿਸ਼ ਜਿਹੜਾ ਵਾ, ਕਿਉਂਕਿ ਪੌਸ਼ ਏਰੀਆ 'ਚ ਮੈਂ ਬਾਰ-ਬਾਰ ਕਹਿੰਦਾ ਜੇ ਜਾਓਗੇ ਤਾਂ ਉੱਥੇ ਇੰਗਲਿਸ਼ ਬੋਲਦੇ ਆ, ਤੇ ਤੁਸੀਂ ਉੱਥੇ ਕੰਮ ਲੈ ਸਕਦੇ ਆ। ਪਰ ਸਾਰਿਆਂ ਵਾਸਤੇ ਨਹੀਂ, ਕੋਸ਼ਿਸ਼ ਕਰ ਸਕਦੇ ਆ। ਹਰ ਕੰਟਰੀ 'ਚ, ਚਾਹੇ ਯੂਰਪ ਦੀ, ਚਾਹੇ ਉਹ ਪੁਰਤਗਾਲ, ਸਪੇਨ, ਇਟਲੀ, ਕੋਈ ਵੀ ਮੁਲਕ ਵਾ, ਸਕੈਂਡਾਨੇਵੀਆ ਕੰਟਰੀਆਂ ਵਾ, ਪੌਸ਼ ਏਰੀਏ 'ਚ ਟੂਰਿਸਟ ਜਿਹੜੀਆਂ ਹੁੰਦੇ ਆ ਆਉਂਦੇ, ਇਸ ਕਰਕੇ ਜ਼ਿਆਦਾਤਰ ਜਿਹੜੇ ਹੋਟਲਾਂ ਵਾਲੇ ਆ, ਰੈਸਟੋਰੈਂਟ ਵਾਲੇ ਇੰਗਲਿਸ਼ ਬੋਲਦੇ ਹੁੰਦੇ। ਨਵੇਂ ਬੰਦੇ ਉੱਥੇ ਜਾ ਕੇ ਕੋਸ਼ਿਸ਼ ਕਰ ਸਕਦੇ। ਪਰ ਜੇ ਤੁਹਾਡੇ ਅੱਗੇ ਹੱਥ ਗੁਣ ਵਾ ਸ਼ੈਫ ਦਾ, ਠੀਕ ਆ ਜੀ, ਤੁਹਾਨੂੰ ਅਲੱਗ-ਅਲੱਗ ਤਰ੍ਹਾਂ ਦੇ ਖਾਣੇ ਬਣਾਉਣੇ ਆਉਂਦੇ ਆ, ਕੰਟੀਨੈਂਟਲ, ਏਸ਼ੀਅਨ, ਸੋ ਇੱਦਾਂ ਦੇ ਬਹੁਤ ਸਾਰੇ ਰੈਸਟੋਰੈਂਟ ਆ ਜਾਂ ਹੋਟਲਾਂ 'ਚ ਤੁਸੀਂ ਕੰਮ ਕਰ ਸਕਦੇ ਆ। ਬਾਕੀ ਜੇ ਬਾਰਟੈਂਡਰ ਦਾ ਸਰਟੀਫਿਕੇਟ ਲਿਆ ਹੋਇਆ ਜਾਂ ਉਹ 'ਚ ਐਕਸਪੀਰੀਅੰਸ ਵਾ, ਜਾਂ ਤੁਹਾਨੂੰ ਵੇਟਰਸ ਦਾ ਜਾਂ ਵੇਟਰ ਦਾ ਐਕਸਪੀਰੀਅੰਸ ਆ, ਤਾਂ ਉਹ ਵੀ ਇੱਕ ਪਲੱਸ ਪੁਆਇੰਟ ਹੋ ਜਾਂਦਾ। ਪਰ ਇੱਕ ਵੈਲ ਰਿਪਿਊਟਡ ਬੈਕਗਰਾਉਂਡ ਤੋਂ ਤੁਸੀਂ ਕੀਤਾ ਹੋਵੇ ਤਾਂ ਉਹ ਕੰਮ ਆਏਗਾ। ਸੋ ਹੁਣ ਜਿਹੜੇ ਨਹੀਂ, ਜਿਨ੍ਹਾਂ ਨੂੰ ਸਕਿੱਲ ਹੈਗੇ, ਉਹ ਤਾਂ ਜਾਂ ਤਾਂ ਜਾਊਗੇ ਖੇਤਾਂ 'ਚ ਜਾਂ ਜਾਊਗੇ ਕੰਸਟਰਕਸ਼ਨ ਵਿੱਚ। ਹੁਣ ਨਵੇਂ ਬੰਦੇ ਦੇ ਜਿਹੜੇ ਆ, ਕਹਿੰਦੇ ਕਮਾਈ 1500 2000 ਯੂਰੋ ਬੰਦਾ ਕਮਾਉਂਦਾ। ਕਹਿੰਦੇ ਆਪਾਂ ਇਦਾਂ ਹੀ ਆ, ਪਰ ਉਹ 1500 2000 ਨਵਾਂ ਬੰਦਾ ਨਹੀਂ ਕਮਾ ਸਕਦਾ, ਕਿਉਂਕਿ ਆਪਣੇ ਪਹਿਲਾਂ ਤਾਂ ਘਬਰਾ ਜਾਂਦੇ ਆ। ਨਾਲ ਦੇ ਜਿੱਦਾਂ ਨਾਲ ਰਹਿਣਾ, ਉਹਨਾਂ ਨੇ ਤੁਹਾਡੀ ਢੇਰੀ ਢਾਹ ਦੇਣੀ, ਬਈ ਇੱਥੇ ਦਾ ਕੰਮ ਹੈ ਨਹੀਂ, ਅਸੀਂ ਤਾਂ ਵਿਹਲੇ ਬੈਠੇ ਆ, ਨੈਗੇਟਿਵਿਟੀ ਫੈਲਾਉਣੀ ਹੈ ਨਾ। ਪਰ ਜਿਹੜਾ ਕੰਮ ਲੱਭਣਾ, ਤੁਸੀਂ ਆਪਣੇ ਦਮ ਤੇ ਜਾਂ ਆਲੇ ਦੁਆਲੇ ਪਛਾਣ ਬਣਾ ਕੇ ਉਹਦੇ ਹਿਸਾਬ ਨਾਲ ਲੱਭਣਾ। ਜਾਂ ਫੇਸਬੁੱਕ ਆਪਾਂ ਵਰਤਦੇ ਨਹੀਂ, ਫੇਸਬੁੱਕਾਂ ਦੇ ਪੇਜ ਹੁੰਦੇ ਆ, ਪੰਜਾਬੀ ਇਨ ਸਪੇਨ, ਪਾਕਿਸਤਾਨੀ ਇਨ ਸਪੇਨ, ਹੈ ਨਾ, ਇੰਡੀਅਨ ਇਨ ਸਪੇਨ, ਬੰਗਲਾਦੇਸ਼ੀ ਇਨ ਸਪੇਨ। ਸੋ ਉੱਥੇ ਤੁਸੀਂ ਜੇ ਕਿਸੇ ਆਪਣੇ ਲੋਕਲ ਜਾਂ ਦੇਸੀ ਬੰਦੇ ਕੋਲ ਕੰਮ ਕਰਨਾ, ਤਾਂ ਉਹੋ ਜਿਹੀਆਂ ਜੋਬਸ ਹੁੰਦੀਆਂ। ਤੇ ਇਹੋ ਜਿਹੇ ਕੰਮ ਲੱਭ ਕੇ ਤੁਸੀਂ ਵਿਜ਼ਿਟ ਜ਼ਰੂਰ ਕਰਨੀ ਆ। ਤੇ ਨਾਲ ਜਿਹੜੀ ਹੁਣ ਕਮਾਈ ਦਾ ਦਵਾਂ, ਜੇ ਤਾਂ ਹੁਣ ਤੁਸੀਂ ਲੱਗਦੇ ਆ ਰੈਸਟੋਰੈਂਟ ਕਬਾਬ ਵਗੈਰਾ ਜਾ ਕੇ, ਉਹਨੇ ਤਾਂ ਵੀਡੀਓ ਤੁਹਾਨੂੰ 400 350 ਇੱਦਾਂ ਕਹਿਣਾ ਵਾ, ਵੀ ਤੈਨੂੰ ਤਾਂ ਕੁਛ ਆਉਂਦਾ ਨਹੀਂ ਆ, ਤੇਤੋਂ ਤਾਂ ਐਕਸਪੀਰੀਅੰਸ ਨਹੀਂ ਹੈ, ਤੈਨੂੰ ਤਾਂ ਲੈਂਗੁਏਜ ਵੀ ਨਹੀਂ ਆਉਂਦੀ, ਹੈ ਨਾ। ਤੇ ਉਹ ਆਪਣਾ ਭੁੱਲ ਜਾਂਦੇ ਜਦੋਂ ਆਪ ਆਏ ਸੀ, ਵੀ ਤੁਹਾਨੂੰ ਕਿਹੜਾ ਆਉਂਦੀ ਸੀ, ਹੈ ਨਾ, ਤੁਸੀਂ ਵੀ ਇਹਦਾ ਮੱਥਾ ਮਾਰ ਕੇ ਸਿੱਖੀ। ਸੋ ਪੈਸੇ ਨਾ ਦੇਣ ਦੇ ਮਾਰੇ 10-10 12-12 ਘੰਟੇ ਕੰਮ ਕਰਨਾ ਪੈਣਾ ਤੁਹਾਨੂੰ, ਇੰਨੇ ਇੱਕ ਪੈਸੇ ਮਿਲਣੇ ਆ। ਤੇ ਬਾਕੀ ਬਾਅਦ ਚੋਂ ਜੇ ਤੁਸੀਂ ਕੰਟਰੈਕਟ ਕਹਿ ਤਾ, ਜੇ ਤਾਂ ਬੰਦਾ ਜੈਨੂਅਨ ਵਾ ਫੇਰ ਤਾਂ ਸਹੀ ਦੇ ਦੂਗਾ, ਨਹੀਂ ਤਾਂ ਉਹਨੇ ਕੰਟਰੈਕਟ ਵੀ ਫੇਕ ਦੇਣਾ ਵਾ ਤੇ ਤੁਹਾਡੇ ਕੋਲ ਪੈਸੇ ਵੀ ਲੈ ਲੈਣੇ। ਸੋ ਇਦਾਂ ਦੇ ਜਿਹੜੇ ਕੰਮਕਾਰ ਆਪਣੇ ਬੰਦੇ ਉੱਥੇ ਕਰਦੇ ਆ। ਜੇ ਹੁਣ ਤੁਸੀਂ ਜੋਬ ਸਹੀ ਲੱਭਣੀ ਆ, ਜਿਵੇਂ ਮੈਂ ਦੱਸਿਆ ਤੁਹਾਡੇ ਹੱਥ 'ਚ ਹੁਨਰ ਵਾ, ਤੁਸੀਂ ਕਿਤੇ ਮਿਸਤਰੀ ਦਾ ਕੰਮ ਆਉਂਦਾ, ਵੈਲਡਰ ਦਾ ਆਉਂਦਾ ਵਾ, ਪਲੰਬਰ ਦਾ, ਇਲੈਕਟ੍ਰੀਸ਼ੀਅਨ ਦਾ ਆਉਂਦਾ, ਸਪੈਨਿਸ਼ 'ਚ ਜੇ ਕੰਪਨੀ ਕੋ ਕਿਸੇ ਜਾਣਕਾਰ ਤੋਂ, ਹੈ ਨਾ, ਵਧੀਆ ਬੰਦਾ ਤੁਹਾਨੂੰ ਟੱਕਰ ਜਾਂਦੇ, ਇਹ ਨਹੀਂ ਕਿ ਆਪਣੇ ਸਾਰੇ ਬੰਦੇ ਮਾੜੇ ਆ, ਵਧੀਆ ਟੱਕਰ ਕੇ
ਗਾਈਡੈਂਸ ਲੈ ਕੇ ਸਪੈਨਿਸ਼ ਕੰਪਨੀ ਦੇ ਥਰੂ ਜੇ ਕੰਸਟਰਕਸ਼ਨ ਵਿੱਚ ਜਾਓਗੇ ਜਾਂ ਹੌਸਪਿਟੈਲਿਟੀ ਦਾ ਸ਼ੈਫ ਜਾਂ ਕਿਸੇ ਹੋਰ ਦਾ ਆਉਂਦਾ ਜਾਓਗੇ ਤੇ ਮੱਥਾ ਮਾਰਨਾ ਪੈਣਾ, ਕੰਮ ਐਨ ਟਿਕਾਣੇ ਲੱਗ ਮਤਲਬ ਘੱਟੋ ਘੱਟ 1221 ਚੱਲਦਾ ਵਾ, ਇੰਨੇ ਕੁ ਤਾਂ ਉਹਨੂੰ ਦੇਣੇ ਪੈਣੇ, 1250 ਜਾਂ 1300 ਦੇ ਦੂਗਾ ਮਹੀਨੇ ਦਾ, ਇਹ ਸ਼ੁਰੂ ਹੋ ਜਾਣਾ ਜੇ ਸਪੈਨਿਸ਼ ਬੰਦੇ ਕੋ ਸੂਤ ਆ ਗਿਆ ਤਾਂ। ਸੂਤ ਆਏ ਦੀ ਗੱਲ ਆ, ਹਾਲਾਤ ਹਰੇਕ ਮੁਲਕ ਦੇ ਮਾੜੇ ਆ, ਚਾਹੇ ਦੁਨੀਆ 'ਚ ਕਿਤੇ ਵੀ ਦੇਖ ਲਓ, ਚਾਹੇ ਨਾ ਹੀ ਉੱਥੇ ਰਿਹਾਇਸ਼ ਮਿਲ ਰਹੀ ਕਿਸੇ ਵੀ ਮੁਲਕ 'ਚ, ਨਾ ਹੀ ਕੰਮ ਮਿਲਦੇ ਆ ਜੈਕ ਨਾਲ, ਜਾਣ ਪਛਾਣ ਨਾਲ, ਇਹ ਮੈਂ ਦੱਸ ਦੇਵਾਂ। ਸੋ ਨਵੇਂ ਬੰਦਿਆਂ ਕੋਲ ਜਾਊਂਗੇ, ਦੇਸੀਆਂ ਕੋ ਮੈਂ ਦੱਸਤਾ ਇੰਨੇ ਕੁ ਮਿਲਣੇ, ਤੇ ਸਪੈਨਿਸ਼ ਵਾਲਿਆਂ ਕੋ ਇੰਨੇ ਕੁ ਮਿਲਣੇ ਆ, ਤੇ ਜਿਹੜੇ ਕੰਮ ਹੈਗੇ ਆ ਉਹ 4 ਮਹੀਨੇ ਹੀ ਆ, ਖੇਤੀਬਾੜੀ, ਹੌਸਪਿਟੈਲਿਟੀ, ਕੰਸਟਰਕਸ਼ਨ ਦਾ ਵਾ, ਉਸ ਤੋਂ ਇਲਾਵਾ ਜੇ ਕੋਈ ਸਪੈਸ਼ਲ ਹਾਈਲੀ ਸਕਿਲਡ ਆ ਤੁਸੀਂ ਤਾਂ ਉਹ ਲਹਿਦਾ ਵਾ ਕੰਪਿਊਟਰ ਵਗੈਰਾ ਦਾ। ਜੇ ਤੁਹਾਨੂੰ ਮੋਬਾਈਲ, ਮੈਂ ਸੱਚ ਭੁੱਲ ਗਿਆ, ਜੇ ਤੁਹਾਨੂੰ ਮੋਬਾਈਲ ਦਾ ਆਉਂਦਾ ਨਾ ਕੰਮ ਰਿਪੇਅਰ ਦਾ, ਮੇਰੀਆਂ ਭੈਣਾਂ ਨੂੰ ਜੇ ਨਹੀਂ ਆਉਂਦਾ ਉਹ ਵੀ ਸਿੱਖ ਲੈਣ, ਤੇ ਇਹ ਬਹੁਤ ਆਪਣੇ ਬੰਦਿਆਂ ਨੇ ਖੋਲ੍ਹੀਆਂ ਹੋਈਆਂ, ਚੜ੍ਹਦੇ ਲਹਿੰਦੇ ਪੰਜਾਬੀਆਂ ਨੇ ਜਾਂ ਬੰਗਲਾਦੇਸ਼ੀਆਂ ਨੇ, ਇਹ 'ਚ ਜੇ ਤੁਹਾਡੇ ਹੱਥ 'ਚ ਹੁਨਰ ਆ, ਕਮਾਈ ਵਧੀਆ ਦਊਗਾ ਬੰਦਾ, ਹੱਸ ਕੇ ਆਪਣਾ ਦੇਸੀ ਬੰਦਾ ਵੀ ਤੁਹਾਨੂੰ 1000 ਯੂਰੋ ਦੇ ਸਕਦਾ ਜੇ ਤੁਹਾਨੂੰ ਕੰਮ ਆਉਂਦਾ। ਸੋ ਇਹ ਸਿੱਖ ਕੇ ਜਾਓ ਕੰਮ, ਇਹੋ ਜਿਹੇ ਕੰਮ ਚੱਲਦੇ ਆ। ਜਾਂ ਮਰਕਾਦੋ 'ਤੇ ਤਾਂ ਚੱਲ ਅਗਲਾ ਨਹੀਂ ਰੱਖ ਸਕਦਾ, ਛੋਟੀਆਂ ਹੁੰਦੀਆਂ ਨਾ ਕਰਿਆਨੇ ਵਾਲੇ ਸਟੋਰ ਹੈ ਨਾ, ਉੱਥੇ ਲੈਂਗੁਏਜ ਵਗੈਰਾ ਦਾ ਮਸਲਾ ਖੜ ਜਾਣਾ। ਸੋ ਇਹ ਜਿਹੜੇ ਕਮਾਈਆਂ ਜਿਹੜੀਆਂ ਹੁੰਦੀਆਂ ਅਸਲ 'ਚ। ਤੇ ਹੁਣ ਜੇ ਖਰਚ ਦੀ ਗੱਲ ਕਰ ਲਓ, ਜੇ ਤਾਂ ਸ਼ੇਅਰਿੰਗ 'ਚ ਰਹਿਣਾ ਵਾ, ਜਿਹੜਾ ਹੁਣ ਰੂਮ ਦਾ ਹਿਸਾਬ ਕਿਤਾਬ ਚੱਲਦਾ, ਉਹ 200 ਤੋਂ ਲੈ ਕੇ 600 ਤੱਕ ਵੀ ਜਾ ਸਕਦਾ, ਨਿਰਭਰ ਕਰਦਾ ਕਿੱਦਾਂ ਦੀ ਜਗ੍ਹਾ ਵਾ, ਕਿੱਥੇ ਕਮਰਾ ਦੇਖ ਰਹੇ ਆ, ਉਹਦੇ ਹਿਸਾਬ ਨਾਲ ਸਾਡਾ ਰੇਟ ਅਲੱਗ-ਅਲੱਗ ਹੁੰਦਾ। ਤੇ ਜਿਹੜੀ ਹੁਣ ਤੁਸੀਂ ਰੋਜ਼ ਟਰਾਂਸਪੋਰਟ ਵਰਤਣੀ ਆ, ਉਹ ਜਿੱਦਾਂ ਹੁਣ 50 ਤੋਂ ਲੈ ਕੇ 60 ਤੱਕ ਲੱਗ ਸਕਦੇ ਆ। ਜੇ ਤੁਸੀਂ ਕਾਰਡ ਬਣਾਇਆ ਵਾ ਤਾਂ ਵੈਲ ਐਂਡ ਗੁੱਡ ਆ, ਮੰਥਲੀ ਇੱਕ ਪਾਸ ਬਣਦਾ ਵਾ, ਚਾਹੇ ਟ੍ਰੇਨ 'ਚ ਜਾਓ, ਬੱਸ 'ਚ ਜਾਓ, ਜਿੱਥੇ ਮਰਜ਼ੀ ਜਾਓ, ਕੋਈ ਮਸਲਾ ਨਹੀਂ, ਉਹ ਬਣਾ ਲੂੰਗੇ ਤਾਂ ਵਧੀਆ ਰਹਿ ਜੂਗੇ। ਬਾਕੀ ਜਿਹੜੇ ਫੋਨ ਦੇ ਆ ਖਰਚੇ ਵੀਰਿਓ, 10 ਯੂਰੋ ਵੀ ਬੰਦੇ ਖਰਚ ਰਹੇ ਆ, 40 ਵੀ ਖਰਚ ਰਹੇ ਆ, ਨਿਰਭਰ ਕਰਦਾ ਤੁਸੀਂ ਕਿਹੜਾ ਪਲਾਨ ਲੈਣਾ, ਕਿਹੜੀ ਕੰਪਨੀ ਦਾ ਲੈਣਾ, ਕਿਉਂਕਿ ਅਲੱਗ-ਅਲੱਗ ਸਕੀਮਾਂ ਵਾ, ਜਦੋਂ ਬੰਦਾ ਉਹਨਾਂ 'ਚੋਂ ਲੰਘਦਾ ਵਾ ਇਹ ਪਤਾ ਲੱਗ ਜਾਂਦਾ। ਬਾਕੀ ਹਰੇਕ ਦੇ ਘਰ ਵਾਈਫਾਈ ਲੱਗਾ ਵਾ, ਸਾਂਝਾ ਹੁੰਦਾ ਵਾ। ਬਾਕੀ ਆਟਾ, ਦਾਲ, ਇਹ ਜਿਹੜੀਆਂ ਚੀਜ਼ਾਂ ਵਾ, ਚਾਹ ਪੱਤੀ ਵਗੈਰਾ, ਇਹ ਸਾਂਝੀਆਂ ਹੁੰਦੀਆਂ। ਉਸ ਤੋਂ ਇਲਾਵਾ ਜੇ ਕੋਈ ਆਪਣਾ ਤੁਸੀਂ ਜੇ ਦੁੱਧ ਸਾਂਝਾ, ਵੈਸੇ ਘੱਟੇ ਰੱਖਦੇ ਆ, ਦੁੱਧ ਹੋ ਗਿਆ, ਬ੍ਰੈਡ ਹੋ ਗਈ, ਬਟਰ ਹੋ ਗਿਆ, ਹੋਰ ਵੀ ਲਟਰ-ਪਟਰ ਚੀਜ਼ਾਂ ਹੋ ਗਈਆਂ, ਫਰੂਟ ਫਰਾਟ, ਇਹ ਤੁਹਾਡਾ ਆਪਣਾ ਹੁੰਦਾ, ਇਹ ਕੋਈ ਸਾਂਝਗਿਰੀ 'ਚ ਨਹੀਂ ਹੁੰਦਾ। ਸੋ ਇਹ ਜਿਹੜੀਆਂ ਚੀਜ਼ਾਂ ਹੈਗੀਆਂ, ਜੇ ਤੁਸੀਂ ਹੁਣ ਇਕੱਲੇ ਰਹਿਣਾ ਵਾ ਤਾਂ ਉਹਦਾ ਖਰਚਾ ਵੀ ਵੱਧ ਜਾਣਾ ਵਾ। ਕਰਾ ਕੇ $800, 500 ਤੋਂ ਲੈ ਕੇ $800, ਨਿਰਭਰ ਕਰਦਾ ਕਿੱਥੇ ਰਹਿ ਰਹੇ, ਕਿਹੋ ਜਿਹੇ ਬੰਦੇ ਨਾਲ ਰਹਿ ਰਹੇ, ਕਿੰਨਾ ਕੁ ਖਰਚਾ ਆਉਂਦਾ ਵਾ। ਨਹੀਂ ਤਾਂ ਮੋਸਟਲੀ ਆਪਣੇ ਬੰਦੇ ਰਿਹਾਇਸ਼ ਦੇਈ ਦਿੰਦੇ ਹੁੰਦੇ ਆ, ਜਿਨ੍ਹਾਂ ਨੇ ਕੰਮ ਲਾਉਣਾ, ਕਿਉਂਕਿ ਉਹਨੂੰ ਪਤਾ ਕਿ ਅਸੀਂ ਪੈਸੇ ਵੀ ਘੱਟ ਦੇ ਰਹੇ ਹਾਂ ਤੇ ਬੰਦੇ ਮਿਲਦੇ ਨਹੀਂ, ਕਾਰੀਗਰ ਜਦੋਂ ਹੋ ਜਾਂਦੇ ਤਾਂ ਉਹ ਉੱਥੇ ਰੱਖ ਲੈਂਦੇ। ਸੋ ਇਹ ਜਿਹੜੇ ਹਾਲਾਤ ਵਾ ਅੱਜ ਦੇ ਉਹ ਆ। ਤੇ ਇੰਪੈਦਰਾਮੈਂਟੋ ਦੀ ਮੈਂ ਗੱਲ ਕਰ ਦੇਵਾਂ, ਇੰਪੈਦਰਾਮੈਂਟੋ ਜਿੱਥੇ ਤੁਸੀਂ ਰਿਹਾਇਸ਼ ਲੈਣੀ, ਪਹਿਲਾਂ ਰਿਹਾਇਸ਼ ਮਿਲਦੀ ਨਹੀਂ, ਜੇ ਮਿਲ ਗਈ ਬੰਦੇ ਨੇ ਇੰਪੈਦਰਾਮੈਂਟੋ ਨਹੀਂ ਬਣਾਉਣੀ, ਕਿਉਂਕਿ ਪਹਿਲੀ ਉਸ ਪਤੇ 'ਤੇ, ਜਿੱਦਾਂ ਪੁਰਤਗਾਲ ਜੁਨਤਾ ਪਹਿਲਾਂ ਨਹੀਂ ਸੀ ਬਣਦਾ ਹੁੰਦਾ, ਹੁਣ ਤਾਂ ਚਲੋ ਕਾਨੂੰਨ ਬਦਲ ਗਏ ਉੱਥੇ, ਤੇ ਜੁਨਤਾ ਡੈਕਲੇਰੇਸ਼ਨ 'ਤੇ ਆ ਗਏ। ਇੱਥੇ ਇੰਪੈਦਰਾਮੈਂਟੋ ਹੁੰਦੀ ਹੈ, ਬਣਾਉਂਦੇ ਨਹੀਂ। ਇੱਥੇ ਰੇਟ ਵੀ ਜ਼ਿਆਦਾ ਵਾ, 250 ਤੋਂ ਲੈ ਕੇ 800 ਯੂਰੋ ਤੱਕ ਬੰਦੇ ਲੈ ਲੈਂਦੇ ਆ। ਆਪਣੇ ਬੰਦੇ ਮਾਂਜ ਕੇ ਲਾਂਭੇ ਪੈਂਦੇ ਤੇ ਤੁਹਾਨੂੰ ਇੰਪੈਦਰਾਮੈਂਟੋ ਦਾ ਪਤਾ ਨਹੀਂ ਹੁੰਦਾ। ਸੋ ਇੰਪੈਦਰਾਮੈਂਟੋ ਜੇ ਨਹੀਂ ਕੋਈ ਕਰਾ ਰਿਹਾ, ਰੈੱਡ ਕਰਾਸ ਜਾਓ ਲਾਗੇ, ਉਹਨੂੰ ਕਹੋ ਭਈ ਮੈਂ ਨਵਾਂ ਵਾਂ, ਬਈ ਨਹੀਂ ਹੋ ਰਹੀ, ਤਾਂ ਉਹ ਤੁਹਾਡੀ ਮਦਦ ਕਰੂਗੇ ਕਰਾਉਣ ਵਿੱਚ, ਉਹ ਪਤਾ ਦੇ ਦਿਓ। ਉੱਥੇ ਸਾਡੀ ਵੈਰੀਫਿਕੇਸ਼ਨ ਹੋ ਜਾਣੀ ਆ, ਤੇ ਬਾਰ-ਬਾਰ 2 ਮਹੀਨੇ ਬਾਅਦ ਚੈੱਕ ਕਰਦੇ ਰਹਿਣਾ ਜਿਹੜੀ ਵੀ ਇੰਪੈਦਰਾਮੈਂਟੋ, ਕਿਉਂਕਿ ਇੰਪੈਦਰਾਮੈਂਟੋ ਜਦੋਂ ਚੱਲਣੀ ਆ, ਉਧਰੋਂ ਤੁਹਾਡਾ ਸਾਲ ਕਾਊਂਟ ਹੋਣਾ। ਜੇ 6 ਮਹੀਨੇ ਬਾਅਦ, ਸਾਲ ਬਾਅਦ ਕੱਟ ਹੋ ਗਈ, ਤੁਹਾਡੀ ਸਾਰੀ ਮਿਹਨਤ ਜ਼ਾਇਆ। ਸੋ ਇਹ ਚੀਜ਼ ਦਾ ਖਿਆਲ ਰੱਖਣਾ। ਤੇ ਜੇ ਮੈਂ ਤਾਂ ਕਹੂੰਗਾ ਆਪਣੇ ਕੋਲੋਂ ਖਰਚਾ ਕਰਕੇ 4 ਵਧੀਆ ਜਾਂ 6 ਜਿੰਨੇ ਵੀ ਬੰਦੇ ਆ ਤੁਸੀਂ ਰਹਿ ਲਓ ਇਕੱਠਾ ਅਪਾਰਟਮੈਂਟ ਲੈ ਕੇ, ਉਹ ਜ਼ਿਆਦਾ ਬਿਹਤਰ ਵਾ, ਕਿਉਂਕਿ ਸਾਡੇ 6 ਜਾਣਿਆਂ ਨੂੰ ਪਤਾ ਹੋਊਗਾ ਵੀ ਸਾਡੀ ਮਲਕੀਅਤ ਵਾ, ਅਸੀਂ ਹੀ ਰਹਿਣਾ ਵਾ, ਤੇ ਉਸ ਹਿਸਾਬ ਨਾਲ ਕੰਮ ਜਿਹੜਾ ਚੱਲੀ ਜਾਣਾ, ਤੇ ਇੰਪੈਦਰਾਮੈਂਟੋ ਘੱਟ ਨਹੀਂ ਹੋਏਗੀ। ਕਿਉਂਕਿ ਆਪਣੇ ਬੰਦੇ ਪੈਸੇ ਨਹੀਂ ਖਰਚਦੇ, ਰਿਹਾਇਸ਼ ਮਿਲ ਜਾਂਦੀ, ਪਰ ਆਪਣੇ ਬੰਦੇ ਚਾਹੁੰਦੇ ਹੁੰਦੇ ਆ ਸਸਤੀ ਤੇ ਖਸਤਾ ਜਿਹੜੀ ਅਕੋਮੋਡੇਸ਼ਨ। ਸਿੱਧੇ ਹਿਸਾਬਾਂ ਨਾਲ ਕਈਆਂ ਨੇ ਗੁੱਸਾ ਲੱਗਣਾ, ਪਰ ਸਹੀ ਗੱਲ ਵਾ। ਇੱਕ-ਇੱਕ ਕਮਰੇ 'ਚ 2-2 3-3 ਬੰਕ ਬੈੱਡ ਲਾਏ, ਇੱਕ ਬੰਕ ਬੈੱਡ ਤੇ 3-3 ਜਾਣੇ ਪੈਂਦੇ ਆ, ਤੇ 3 ਬੈੱਡ ਵਾ, ਹਿਸਾਬ ਲਾ ਲਓ ਇੱਕ ਕਮਰੇ 'ਚ 9 ਜਾਣੇ। ਸੋ ਇਹ ਹਾਲਾਤ ਵਾ। ਇਹ ਨਿਰਭਰ ਕਰਦਾ ਵਾ ਤੁਸੀਂ ਕਿੱਦਾਂ ਦੇ ਬੰਦੇ ਨਾਲ ਰਹਿ ਰਹੇ, ਮੈਂ ਬਾਰ-ਬਾਰ ਕਹਿੰਦਾ, ਕਿੱਦਾਂ ਦੇ ਏਰੀਏ 'ਚ ਰਹਿ ਰਹੇ, ਕੀ ਸੋਚਿਆ ਵਾ। ਕਿਉਂਕਿ ਜੇ ਨਾਲ ਦਿਆਂ ਦੀ ਨੈਗੇਟਿਵਿਟੀ ਆ, ਵਿਹਲੇ ਬੈਠੇ ਸੋਚੂਗੇ ਵੀ ਛੱਡ ਪਰੇ ਇਹ ਵੀ ਬੈਠੇ ਆ, ਬਈ ਕੰਮ ਤਾਂ ਹੈ ਨਹੀਂ। ਬਾਹਰ ਨਿਕਲੂਗੇ ਵੀਰਿਓ ਤਾਂ ਹੀ ਕੋਈ ਹੱਥ ਪੱਲਾ ਲੱਗਦਾ ਵਾ, ਲੱਭਣ ਵਾਲੇ ਨੇ ਕੰਮ ਲੱਭ ਲੈਣਾ ਵਾ, ਜਿਹਨੇ ਨਹੀਂ ਲੱਭਣਾ ਉਹਨੇ ਫਿਰ ਇਹੀ ਕਹਿਣਾ ਬਈ ਇੱਥੇ ਤਾਂ ਇਹੀ ਹਾਲ ਵਾ, ਇੱਕ ਦੂਜੇ ਵੱਲ ਦੇਖ ਕੇ ਬੈਠੇ ਰਹੋ।
ਸੋ ਇਹ ਗੱਲਾਂ ਬਾਤਾਂ ਵਾ। ਸੋ ਸਪੇਨ ਜੇ ਆਉਣਾ ਵਾ, ਅੱਜ ਦੇ ਹਾਲਾਤ ਇਸ ਵੇਲੇ ਇਹ ਚੱਲ ਰਹੇ ਆ। ਸੋ ਸਮਝ ਕੇ ਆਉਣਾ, ਆਪਣਾ ਬੈਕਅਪ 4 ਪੈਸਿਆਂ ਦਾ ਲੈ ਕੇ ਆਓ, ਤੇ ਆਉਣ ਤੋਂ ਪਹਿਲਾਂ ਕੋਈ ਨਹੀਂ ਜਾਣ ਪਛਾਣ ਦਾ ਫੇਸਬੁੱਕ ਤੇ ਜਿਹੜੇ ਵੀ ਏਰੀਏ 'ਚ ਆਉਣਾ, ਉੱਥੇ ਦੇ ਲਿੰਕ ਬਣਾ ਕੇ ਆਓ, ਗੱਲਬਾਤ ਕਰਕੇ ਆਓ, ਨੌਲੇਜ ਲੈ ਕੇ ਆਓ ਪੂਰੀ। ਤੇ ਮੇਰੇ ਕਹੇ 'ਤੇ ਨਾ ਜਾਓ, ਪਰ ਸਰਚ ਜ਼ਰੂਰ ਕਰੋ। ਜਿਹੜੀਆਂ ਚੀਜ਼ਾਂ ਸੀ, ਜੋ ਜ਼ਮੀਨੀ ਹਕੀਕਤ ਮੈਂ ਸੋਚਿਆ ਤੁਹਾਨੂੰ ਸਾਂਝੀ ਕਰਦਾ, ਇਸ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਲੋੜਵੰਦਾਂ ਤੱਕ ਪਹੁੰਚ ਸਕੇ। ਤੇ ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਰੱਬ ਰਾਖਾ।